ਦਰੂਦ ਇੱਕ ਵਾਰੀ ਸੋਹਣਾ ਕਰਕੇ ਪੜ ਛੋੜੋ। ਬਿਸਮਿਲ੍ਲਾਹਿ ਰਹਿਮਾਨਿ ਰਹੀਮ ਵਬਿਹੀ ਨਸਤਈਨ ਵਸੱਲੱਲਾਹੁ ਅਲਾ ਮੁਹੰਮਦਿਨ ਵਾਲਿਹਿ ਤੋਇਬੀਨ। ਬਾਰੇ ਇਲਾਹਾ ਇਸ ਜ਼ਿਕਰ ਕਾ ਵਾਸਤਾ ਬਾਨੀਆਂ ਨੇ ਮਜਲਿਸ ਕੀ ਨੌਕਰੀ ਆਪਣੀ ਬਾਰਗਾਹ ਮੇਂ ਕਬੂਲ ਫਰਮਾ। ਸਾਰੇ ਆਮੀਨ ਆਖੋ। ਇਸ ਇੱਜ਼ਤ ਵਾਲੇ ਦਰਬਾਰ ਸੇ ਕੋਈ ਖਾਲੀ ਦਾ ਮੰਨ ਨਾ ਜਾਏ। ਇਮਾਮ ਹੁਸੈਨ ਸਰਕਾਰ ਅਜ਼ਾਦਾਰੋਂ ਕੀ ਹਿਫਾਜ਼ਤ ਫਰਮਾਏ। ਮਾਵਾਂ ਬਹਿਨੋਂ ਬੇਟੀਓਂ ਕੇ ਪਰਦੇ ਸਲਾਮਤ ਰਹੇ। ਅਜ਼ੀਜ਼ ਮੁਹਤਰਮ ਜਨਾਬ ਬਰਾਦਰ ਆਮਿਰ ਸਾਹਿਬ ਔਰ ਵੋ ਸਾਰੇ ਆਵਾਬ ਜੈਸੇ ਮਾਰ ਮੁਜ਼ੈਨ ਸਾਹਿਬ, ਅਸ਼ਫਾਕ ਕਦਰ ਜੀਓ ਸਾਹਿਬ, ਮੂਸਾ ਰਜ਼ਾ ਸ਼ਾਹ ਸਾਹਿਬ, ਦੀਗਰ ਵੋ ਤਮਾਮ ਆਵਾਬ, ਭਾਈ ਇਮਤਿਆਜ਼ ਸਾਹਿਬ ਜੋ ਇਸ ਕਾਰਵਾਨ ਕਾ ਹਿੱਸਾ ਹੈ, ਸਾਦਾਤ ਗੈਰ ਸਾਦਾਤ ਮਾਲਿਕ, ਸਭ ਕੀ ਨੌਕਰੀ ਕਬੂਲ। ਘਰ ਹੈ ਆਪਣੇ ਘਰ ਕੀ ਮੈਲੀ ਸੇ, ਆਪਣੀ ਮੈਲੀ ਸੇ ਸਫ਼ਰ ਜ਼ਰੂਰੀ ਥਾ। ਮੁਲਤਾਨ ਔਰ ਦੂਰ ਦੂਰ ਸੇ ਜੋ ਅਜ਼ਾਦਾਰ ਤਸ਼ਰੀਫ਼ ਫਰਮਾਏ, ਜੋ ਜ਼ਾਕਰੀਨ ਤਸ਼ਰੀਫ਼ ਫਰਮਾਏ, ਬਾਨੀ ਮੈਲਿਸ ਕੀ ਹੈਸੀਅਤ ਸੇ ਸਭ ਕੋ ਸ਼ੁਕਰ ਗੁਜ਼ਾਰ ਹੂੰ। ਮਾਲਿਕ ਸਭ ਕੀ ਨੌਕਰੀਆਂ ਕਬੂਲ ਫਰਮਾਏ। ਮੇਰੇ ਅੱਲਾਹ ਇਹ ਜੋ ਹਾਥ ਬੁਲੰਦ ਹੈ ਸਖੀ ਹੁਸੈਨ ਕੇ ਹਾਥੋਂ ਕਾ ਵਾਸਤਾ, ਇਨਮੇ ਸੇ ਕੋਈ ਖਾਲੀ ਵਾਪਸ ਨਾ ਆਏ। ਮੇਰੇ ਮਾਲਿਕ ਕੇ ਜ਼ਿਕਰ ਕੀ ਇੱਜ਼ਤ ਕਾ ਸਦਕਾ ਹਮ ਗੁਨਹਗਾਰੋਂ ਕੋ ਇਸ ਜ਼ਿਕਰ ਕੇ ਵਸੀਲੇ ਸੇ ਇਮਾਮ ਹੁਸੈਨ ਬਾਦਸ਼ਾਹ ਕੇ ਅਜ਼ਾਦਾਰੋਂ ਮੇਂ ਸ਼ੁਮਾਰ ਫਰਮਾਏ। ਬਾਹਰ ਤਸ਼ਰੀਫ਼ ਫਰਮਾਤੇ ਮੈਂ ਮਿਲਾਂ ਮੁਸਤਫ਼ਾ ਅੰਕਲ, ਮੇਰੇ ਬਾਬਾ ਉਨਕਾ ਇਹਤਰਾਮ ਕੀਆ ਕਰਤੇ ਥੇ, ਔਲਾਦ ਰਸੂਲ ਹੈ, ਮੈਂ ਨੌਕਰ ਹੂੰ, ਉਨਕਾ ਬੀਮਾਰ ਹੈ, ਜ਼ਰੂਰ ਆ ਦੁਆ ਕਰੋਗੇ, ਮਾਲਿਕ ਉਹਨੇ ਸ਼ਿਫਾਏ ਭੁਲੀ ਅਤਾ। ਮੇਰੇ ਅੱਲਾਹ ਜ਼ਿਕਰ ਕੀ ਇੱਜ਼ਤ ਕਾ ਸਦਕਾ ਜੋ ਬਜ਼ੁਰਗ ਬਾਹਰ ਬੈਠੇ ਹੋਏ ਔਰ ਬੀਮਾਰ ਹੈਂ, ਉਹਨੇ ਸ਼ਿਫਾਏ ਭੁਲੀ ਅਤਾ ਫਰਮਾ। ਹਮ ਗੁਨਹਗਾਰੋਂ ਕੋ ਆਖਰੀ ਬਾਦਸ਼ਾਹ ਕੀ ਜ਼ਿਆਰਤ ਨਸੀਬ ਫਰਮਾ। ਦਰੂਦ ਸਾਰੇ ਮਿਲ ਕੇ ਬੁਲੰਦ ਆਵਾਜ਼। ਆ ਗਏ ਨੇ ਮਾਸ਼ਾਅੱਲਾ। ਇਜਾਜ਼ਤ ਹਮਾਰੇ ਸੂਰਤ ਹਾਲ ਆਪਕੇ ਸਾਹਮਣੇ। ਜਨਾਬ ਖਾਨ ਤਕੀ ਖਾਨ ਸਾਹਿਬ ਬੜਾ ਮੁਤਬਰ ਨਾਮ ਹੈ ਜ਼ਿਕਰ ਮਜ਼ਲੂਮ ਕੀ ਦੁਨੀਆ ਕਾ, ਵੋ ਵੀ ਮੌਜੂਦ ਹੈ ਔਰ ਇੱਜ਼ਤ ਮੁਆਬ ਆਲੀ ਮਰਤਬਤ ਵਾਜਿਬ ਉਲ ਇਹਤਰਾਮ ਨਾਸ਼ਰ ਵਿਲਾਇਤ ਅਲੀ। ਮੁਸ਼ਕਿਲ ਦੌਰ ਮੇਂ ਵਿਲਾਇ ਅਲੀ ਕੇ ਹਵਾਲੇ ਸੇ ਬੜਾ ਕਾਮ ਕਰਨੇ ਵਾਲੀ ਇੱਕ ਬੜੀ ਸ਼ਖਸੀਅਤ ਬਾਬਾ ਰਿਆਜ਼ ਸਿੰਘ ਸ਼ਾਹ ਸਾਹਿਬ ਆਫਰਤ ਤੋਂ ਬਾਅਦ ਤਸ਼ਰੀਫ਼ ਫਰਮਾਉਂਗੇ। ਕੋਈ ਖੁਸ਼ਾਮਦ ਨਹੀਂ, ਮੈਂ ਬਾਵਜੂ ਖੜੂੰ, ਮੇਰਾ ਆਪਣਾ ਘਰ ਹੈ। ਵੱਲਾ ਬਿੱਲਾ ਸੁਮਤ ਅੱਲਾ ਸ਼ਰਈ ਕਸਮ ਹੈ, ਮੌਜੂਦਾ ਦੌਰ ਮੇਂ ਇਸ ਵਕਤ ਜ਼ਾਕਰੀ ਮੇਂ ਨਾਪੈਦ ਹੈ ਐਸੇ ਲੋਕ ਜਿਨ੍ਹਾਂ ਨੇ ਇਤਨੇ ਮੁਸ਼ਕਿਲ ਮੁਸ਼ਕਿਲ ਮਜ਼ਾਮੀਨ ਪੇ ਸ਼ੀਆ ਸੁੰਨੀ ਦੋਸਤੋਂ ਕੋ ਮਿਲਾ ਕੇ ਸਮਝਾਇਆ ਹੈ ਕਿ ਹੁਸੈਨ ਕਿਆ ਹੈ। ਬੜਾ ਮੁਸ਼ਕਿਲ ਕਾਮ ਹੈ। ਇਹਤਰਾਮ ਮਾਨੇ ਹੈ, ਬਾਬਾ ਜੀ ਵੀ ਆ ਗਏ, ਤੱਕੀ ਸਾਹਿਬ ਵੀ ਮੌਜੂਦ ਹੈ। ਮੈਂ ਆਪਕੇ ਜ਼ਿਆਦਾ ਜ਼ਿਆਦਾ 15 ਸੇ 20 ਮਿੰਟ ਲੈ ਸਕੂੰਗਾ, ਔਰ ਇਸੀ ਮੈਂ ਰਾਜ਼ੀ ਰਹੀਏਗਾ। ਆਪ ਯਕੀਨਨ ਇਸ ਅਮਰ ਸੇ ਬਾਖਬਰ ਹੈ ਕਿ ਸਹਨੇ ਹਰਮ ਸੇ ਅਭੀ ਤੱਕ ਅਲੀ ਕੀ ਮਾਂ ਕੇ ਕਦਮੋਂ ਕੀ ਛਾਪ ਆ ਰਹੀ ਹੈ। ਇਹਸਾਨ ਕਰੋ ਅਜ਼ਮਤ ਭਾਈ, ਬੜੀ ਮਿਹਰਬਾਨੀ, ਆਪਕੋ ਇਤਨਾ ਹੀ ਬੋਲਣਾ ਚਾਹੀਏ ਥਾ। ਉਰਦੂ ਸੁਣਦੇ ਬੋਲਦੇ ਬੇਟਾ, ਹੱਥ ਖੋਲਦੇ, ਮੇਰੀ ਤਰਫ ਦੇਖ ਬੇਟਾ, ਉਧਰ ਹੀ ਦੇਖ ਰਹੇ ਤਾਂ ਫਿਰ ਅੱਗੇ ਬੈਠੇ ਕੀ ਗੱਲ ਉਹ ਜਿੱਤੇ ਰਹੋ। ਰੇ ਸਭ ਸੁੱਚੇ ਨੇ ਵਧੀਆ ਸੋ ਤਾਂ ਮੈਂ ਲਗਾਵੇ ਸਾਂ। ਫਿਰ ਇਨਸ਼ਾਅੱਲਾ ਅਗਲਾ ਜੁਮਾ ਸ਼ਾਹ ਸ਼ਮ ਸਰਕਾਰ ਜ਼ਿੰਦਗੀ ਨੇ ਵਫਾ ਕੀ ਤੋ ਸ਼ਹਿਨਸ਼ਾਹ ਕਾਜ਼ਮੈਨ ਕਬੂਰ ਸਾਹਿਬ ਠੀਕ 3 ਵਜੇ ਦਿਨ ਆਪਕੋ ਸਲਾਮ ਕਰੇਂਗੇ। ਵਿਲਾਇਤ ਕਾ ਹਸੀਨ ਗੌਹਰ ਸ਼ਰਾਫਤ ਕੇ ਸਦਫ ਮੇਂ ਹੈ। ਅੱਲਾ ਇਸ ਤਰ੍ਹਾਂ ਇਹ ਹੱਥ ਉੱਚੇ ਰਹਿਣ, ਗਾਜ਼ੀ ਇਸ ਤਰ੍ਹਾਂ ਨੇ, ਗਾਜ਼ੀ ਇਸ ਤਰ੍ਹਾਂ ਨੇ। ਉਹ ਜੋ ਬਾਹਰ ਬੈਠੇ ਹੋਏ ਹੋ, ਬਾਬਾ ਜੀ ਉਥੋਂ ਬੁਲੈਂਦੇ ਰਹੇ, ਦੁਆ ਕਰਦੇ ਰਹੇ, ਬਿਸਮਿਲਾ ਕਰਾਂ, ਸੋਚ ਰਹੇ ਹੋ ਕਿ ਤੁਮ ਔਰ ਮੈਂ ਚਲਾ ਜਾਊਂਗਾ। ਸ਼ਾਬਾਸ਼ ਸ਼ਾਬਾਸ਼, ਅੱਛਾ ਨਹੀਂ, ਮੁਝੇ ਬਹੁਤ ਅੱਛਾ ਲਗਾ ਤੇਰਾ ਕਾਫੀਆ ਪੜ੍ਹਨਾ। ਵਿਲਾਇਤ ਕਾ ਹਸੀਨ ਗੌਹਰ ਸ਼ਰਾਫਤ ਕੇ ਸਦਫ ਮੇਂ ਹੈ, ਸਨਮ ਖਾਨਾ ਹਰਮ ਕਰਨਾ ਇਮਾਮਤ ਕੇ ਹਦਫ ਮੇਂ ਹੈ। ਮਿਹਰਬਾਨੀ ਅਸ਼ਫਾਕ ਹੈ, ਅੱਲਾ ਤੇਰੀ ਝੋਲੀ ਆਬਾਦ ਕਰੇ। ਜੋ ਬੱਚੇ ਬੋਲ ਲੇਤੇ ਹੋ ਹੱਥ ਉੱਚੇ, ਹਾਏ ਦਰੀ ਦੁਆ ਚਾ ਕਰੇ, ਜ਼ਿੰਦਗੀ ਆਉਣੇ ਮੌਲਾ ਸ਼ਿਫਾ ਦੇ, ਉਹਨੇ ਇਹ ਚਿਹਰੇ ਸਲਾਮਤ ਰਹੇ। ਹੋ ਗਈ ਮੇਰੀ ਇਤਨੀ ਕੀਮਤ ਬਣਤੀ ਸੀ, ਅੱਲਾ ਇਸ ਤਰ੍ਹਾਂ ਦੇ ਉਹਨੇ, ਮੌਲਾ ਇਸ ਤਰ੍ਹਾਂ ਦੇਣ। ਬਾਬਾ ਜੀ, ਬਾਬਾ ਜੀ, ਮੈਂ ਇੱਕ ਗੱਲ ਕੀਤੀ ਹੈ ਜਿਹੜੀ ਮੇਰੇ ਕਾਗਜ਼ਾਂ 36 ਸਾਲ ਦੀ ਜ਼ਾਕਰੀ 'ਚ ਮੈਂ ਪਹਿਲੀ ਵਾਰੀ ਕੀਤੀ, ਹੋ ਸਕਦਾ ਇਸ ਤੋਂ ਪਹਿਲੇ ਕਿਸੇ ਕੀਤੀ ਹੋਵੇ, ਚੌਥੇ ਮਿਸੇ 'ਚ ਉਹ ਗੱਲ ਹੈ।
ਦੋ ਹਰਮ ਮੈਂ ਇਕੱਠੇ ਕੀਤੇ ਨੇ ਅਤੇ ਗਾਜ਼ੀ ਦਾ ਵਾਸਤਾ ਜੇ ਬਸ ਉਹ ਦੋ ਹਰਮ ਦੀ ਦਾਤ ਸਿੱਧਾ ਮੈਨੂੰ ਦੇ ਛੱਡਿਓ ਅਤੇ ਮੈਂ ਰਾਜ਼ੀ ਜਾ ਰਿਹਾ। ਵਿਲਾਇਤ ਕਾ ਹਸੀਨ ਗੌਹਰ ਸ਼ਰਾਫਤ ਕੇ ਸਦਫ ਮੇਂ ਹੈ, ਸਨਮ ਖਾਨਾ ਹਰਮ ਕਰਨਾ ਇਮਾਮਤ ਕੇ ਹਦਫ ਮੇਂ ਹੈ, ਤਸੱਵਰ ਕੇ ਹਸੀਂ ਰਫ ਰਫ ਪੇ ਚੜ ਕਰ ਦੋ ਹਰਮ ਪਾ ਲੋ, ਅਲੀ ਹੈ ਆਜ ਕਾਬੇ ਮੇਂ ਮਗਰ ਕਾਬਾ ਨਜਫ ਮੇਂ। ਆਮਿਰ ਜੀਂਦਾ ਰਹੋ, ਇਹ ਹੱਥ ਉੱਚੇ ਰਾਵਣ ਔਰ ਸ਼ਮਸਾ ਲਿਓ, ਬੋਲੋ ਮੇਰੇ ਨਾਲ ਇਹਦੇ ਅੰਦਰ ਅਲੀ ਹੱਥ ਉੱਚੇ ਹਾਏ ਦਰੀ। ਅੱਛਾ ਚਲੇ ਫਿਰ ਚਲੋ, ਕਿਆ ਬਾਤ ਹੈ, ਯੇ ਜ਼ਿਕਰ ਮਜ਼ਲੂਮ ਸੇ ਵਾਬਸਤਾ ਖਿਲਾਫ ਮੇਂ ਮੇਰਾ ਹੱਥ ਹੈ, ਇਸ ਸੇ ਆਗੇ ਕਸਮ ਹੀ ਕੋਈ ਨਹੀਂ। ਜਸ਼ਨ ਅਜ਼ਮਤ ਪੀਰ ਸਿਆਲਕੋਟ ਮੇਂ ਚੌਥੇ ਮਿਸਤੇ ਪੇ ਖਤਮ ਹੋ ਗਿਆ ਥਾ, ਮੁਝੇ ਨਹੀਂ ਪਤਾ ਕੌਣ ਬੋਲੇ ਕੌਣ ਨਾ ਬੋਲੇ, ਮੈਨੇ ਕਹਾ ਅਨਵਾਰ ਮੇਂ ਭੀਗਾ ਹੁਆ ਖੁਰਸ਼ੀਦ ਮੁਬਾਰਕ, ਬੇ ਜਿਸਮ ਕੇ ਚਿਹਰੇ ਕੀ ਹਸੀ ਦੀਦ ਹੁਆ। ਓਹੋ ਓਹੋ ਸ਼ਾਬਾਸ਼ ਸ਼ਾਬਾਸ਼, ਅਨਵਾਰ ਮੇਂ ਭੀਗਾ ਹੁਆ ਖੁਰਸ਼ੀਦ ਮੁਬਾਰਕ, ਅਨਵਾਰ ਮੇਂ ਭੀਗਾ ਹੁਆ ਆਪਕੋ ਬੋਲਣਾ ਚਾਹੀਏ, ਅਨਵਾਰ ਮੇਂ ਭੀਗਾ ਹੁਆ ਖੁਰਸ਼ੀਦ ਮੁਬਾਰਕ, ਬੇ ਜਿਸਮ ਕੇ ਚਿਹਰੇ ਕੀ ਹਸੀ ਦੀਦ ਮੁਬਾਰਕ, ਜਿਸ ਜਿਸਕੋ ਵੀ ਕਰਾਰ ਕੇ ਆਨੇ ਕੀ ਖੁਸ਼ੀ ਹੈ, ਵਾਜਿਬ ਹੈ ਕਿ ਵੋ ਮਾਂ ਸੇ ਕਹੇ ਈਦ ਮੁਬਾਰਕ। ਇਤਿਹਾਸ ਕਿਆ ਬਣੀ ਤੇਰੇ ਨਾਲ, ਤੂੰ ਤਾਂ ਲਗਾ ਜਿਹੜਾ ਹੀ ਪੜਸੀ, ਮੈਂ ਤਾਂ ਵਹਿੰਦਾ ਪਿਆ ਹੈਦਰ ਮਾਰ ਵਾਲੋ, ਜਿਹਨੇ ਹੈਦਰ ਕਹਿਣਾ ਚ ਨਹੀਂ ਆਉਂਦਾ ਉਹ ਬੋਲੇ। ਮੈਂ ਰੋਜ਼ ਪੜ੍ਹਦਾ ਮੁਲਤਾਨ ਅਤੇ ਰਾਜ਼ੀ ਅੱਛਾ ਜੀ, ਮੇਰੇ ਵਾਸਤੇ ਇਜਾਜ਼ ਦੀ ਗੱਲ ਹੈ ਜੀ, ਬਾਬੇ ਵਾਲੇ ਮੈਨੂੰ ਫਰਮਾਏ ਇਹ ਫਿਰ ਪੜ੍ਹਨਾ ਚਾਹੀਦਾ ਅਤੇ ਜ਼ਰੂਰ ਪੜ੍ਹਨਾ ਚਾਹੀਦਾ। ਅਨਵਾਰ ਮੇਂ ਭੀਗਾ ਹੁਆ ਖੁਰਸ਼ੀਦ ਮੁਬਾਰਕ, ਬੇ ਜਿਸਮ ਕੇ ਚਿਹਰੇ ਕੀ ਹਸੀ ਦੀਦ ਮੁਬਾਰਕ, ਜਿਸ ਜਿਸ ਕੋ ਵੀ ਕਰਾਰ ਕੇ ਆਨੇ ਕੀ ਖੁਸ਼ੀ ਹੈ, ਵਾਜਿਬ ਹੈ ਕਿ ਵੋ ਮਾਂ ਸੇ ਕਹੇ। ਚਲੋ ਬਾਬਾ ਜੀ ਤੁਸੀਂ ਹੁਕਮ ਕੀਤਾ, ਮੈਂ ਤੁਹਾਨੂੰ ਕਈ ਵਾਰੀ ਇਹ ਗੱਲ ਕੀਤੀ ਹੈ, ਤੁਸੀਂ ਸਾਡੀ ਮਾਂ ਵੀ ਹੋ ਸਾਡਾ ਪਿਓ ਵੀ ਹੋ। ਹਜ਼ਰਤ ਆਦਮ ਤੋਂ ਲੈ ਕੇ ਰਾਤ ਤੇ ਦਿਨ ਗਲਬ ਰਿਹਾ, 13 ਰਜਬ ਦੀ ਉਹ ਰਾਤ ਹੈ ਜਿਹੜੀ ਦਿਨ ਤੇ ਗਲਬ। ਆਹਾ, ਆਪ ਤੱਕ ਜੁਮਲਾ ਪਹੁੰਚਾ ਨਹੀਂ ਹੈ। ਬਾਬਾ ਜੀ ਫਰਮਾ ਰਹੇ ਹਜ਼ਰਤ ਆਦਮ ਸੇ ਲੈ ਕੇ ਅਬ ਤੱਕ ਦਿਨ ਰਾਤ ਪੇ ਗਾਲਿਬ ਰਹਾ ਹੈ, ਪਹਿਲੀ ਰਾਤ ਹੈ ਜੋ ਹਰ ਦਿਨ ਪੇ ਛਾ ਗਈ। ਚਲੋ ਵੀ ਹੁਣ ਤੇ ਬਣ ਗਈ ਹੈ ਮਜਬੂਰੀ, ਹੁਣ ਤੇ ਖੇਡ ਹੈ ਪਿਓ ਪੁੱਤਰ ਦੀ, ਹੁਣ ਤੇ ਮਜਬੂਰੀ ਬਣ ਗਈ ਹੈ। ਪਹਿਲੇ ਮੈਂ ਸੋਚਦਾ ਪਿਆ ਮੁਲਤਾਨ ਵਾਲਿਓ ਮਿਸਰਾ ਮੈਂ ਪੜ੍ਹਾਂ ਨਾ ਪੜ੍ਹਾਂ, ਹੁਣ ਮੇਰੀ ਅਜ਼ਮਤ ਮਜਬੂਰੀ, ਹੁਣ ਮੈਂ ਮਿਸਰਾ ਪੜ੍ਹਨੇ ਪੜ੍ਹਨਾ ਹੈ। ਜਿਸ ਕਾ ਬਦਨ ਬਣਾ ਥਾ ਇਲਾਹੀ ਸਿਫਾਤ ਸੇ, ਚੌਦਾਂ ਕੀ ਕਸਮ ਹੈ, ਵੋ ਜੋ ਬਾਹਰ ਬੈਠੇ ਹੋਏ ਉਹਨਾਂ ਨੇ ਅੰਦਰ ਸੇ ਜ਼ਿਆਦਾ ਮੁਝੇ ਕੀਮਤ ਦੀ ਹੈ, ਲੇਕਿਨ ਮੈਂ ਚਲੀ ਮੌਲਾ ਕੀ ਕਸਮ ਹੈ, ਦੁਖੀ ਹੂੰ ਉਸ ਬੰਦੇ ਪੇ ਜੋ ਸ਼ੀਆ ਮਾਂ ਕੇ ਬੇਟਾ ਨਹੀਂ ਬੋਲਾ, ਜਿਸ ਕਾ ਬਦਨ ਬਣਾ ਥਾ ਇਲਾਹੀ ਸਿਫਾਤ ਸੇ, ਵਹਦਤ ਕਦਾ ਉਸੀ ਕੇ ਅਸਰ ਮੇਂ ਹੀ ਆ ਗਿਆ, ਤੁਮਨੇ ਜਿਸੇ ਨਮਾਜ਼ ਮੈਂ ਆਨੇ ਨਹੀਂ ਦੀਆ, ਵੋ ਤੋ ਨਮਾਜ਼ ਵਾਲੇ ਕੇ ਘਰ ਮੇਂ ਹੀ ਆ। ਹੱਥ ਉੱਚੇ ਹੱਥ ਉੱਚੇ ਹੱਥ ਉੱਚੇ, ਜਿਸ ਕਾ ਬਦਨ ਬਣਾ ਥਾ ਇਲਾਹੀ ਸਿਫਾਤ ਸੇ, ਵਹਦਤ ਕਦਾ ਉਸੀ ਕੇ ਅਸਰ ਮੇਂ ਹੀ ਆ ਗਿਆ, ਤੁਮਨੇ ਜਿਸੇ ਨਮਾਜ਼ ਮੇਂ ਆਨੇ ਨਹੀਂ ਦੀਆ, ਵੋ ਤੋ ਨਮਾਜ਼ ਵਾਲੇ ਕੇ
ਮੈਂ ਕਿਤੇ ਸਿਰਫ ਕਿਬਲਾ ਪੜ੍ਹਿਆ ਅੱਜ ਹਰਨੌਲੀ ਨੀਲਾ ਦੁੱਲਾ ਇੱਕ ਇੰਟਰਚੇਂਜ ਹੈ ਬਲਕਸਰ ਤੋਂ ਅੱਗੇ ਉੱਥੋਂ ਪੜ੍ਹ ਕੇ ਅਤੇ ਮੈਂ ਆਮਿਰ ਨਾਲ ਵਾਅਦਾ ਪੂਰਾ ਕਰਨ ਵਾਸਤੇ ਆਇਆ ਅਤੇ ਵਕਤ ਮੈਂ ਸਾਰੀ ਰਾਤ ਸਫ਼ਰ ਕਰਨਾ 14 ਗਵਾਂ ਮੈਂ ਘੱਟ ਤੋਂ ਘੱਟ ਹੀ 8.5 ਘੰਟੇ ਸਫ਼ਰ ਕੀਤੇ ਜਨਾਬ ਦੇ ਸਲਾਮ ਵਾਸਤੇ ਅਤੇ ਵੇਂਦਾ ਹੀ ਮੈਂ ਪਿਆ ਅਤੇ ਮੈਂ ਹਰਨੌਲੀ ਪੜ੍ਹਿਆ ਅਤੇ ਕਮੜਿਆਲ ਅਤੇ ਸ਼ਾਰਾ ਅਤੇ ਗੱਖੜ ਅਤੇ ਬਾਬਾ ਜੀ ਉੱਥੇ ਬਹੁਤ ਜ਼ਿਆਦਾ ਪੜ੍ਹਿਆ ਸਾਰੀ ਜ਼ਿੰਦਗੀ ਬਲਕਿ ਮੈਨੂੰ ਬਾਬਾ ਜੀ ਉੱਥੇ ਲੈ ਗਏ ਉਹ ਮਜਮਾ ਅਜੀਬ ਹੈ ਅਜੀਬ ਸਲਾਮ ਹੈ ਉਸ ਮਜਮੇ ਦੇ ਮਿਆਰ ਨੂੰ 4 ਮਿਸਰੇ ਮੈਂ ਉੱਥੇ ਪੜ੍ਹ ਕੇ ਆਇਆ ਅਤੇ ਇੱਕ ਨਸ਼ਾ ਹੈ ਮੈਕੂ ਮੇਰਾ ਦਿਲ ਪਿਆ ਕਰਨ ਦੇ ਸ਼ਵਾਕ ਉਹ ਮਿਸਰੇ ਮੈਂ ਪੜ੍ਹੀ ਵੰਨਿਆ ਆ ਕੇ ਹੀ ਬੋਲ ਪੜ੍ਹੀ ਮੈਨੇ ਖੁਦਾ ਸੇ ਪੁੱਛਾ ਜੇ ਤੁਮ ਜੋ ਬੱਚੇ ਨਹੀਂ ਬੋਲੇ ਹੋ ਆ ਕੇ ਹੀ ਬੋਲ ਪੜ੍ਹੀ ਖੁਦਾ ਕਿਆ ਮੁਸ਼ਕਿਲ ਥਾ ਜ਼ਿੰਦਗੀ ਹੋਵੇ ਤੇਰੀ ਆ ਕੇ ਹੀ ਬੋਲ ਪੜ੍ਹੀ ਮੈਂ ਕੁ ਦੇਖ ਆ ਕੇ ਹੀ ਬੋਲ ਪੜ੍ਹੀ ਮੈਨੇ ਖੁਦਾ ਸੇ ਪੁੱਛਾ ਬਾਬਾ ਜੀ ਦਾਦ ਵਾਲਾ ਤਕਾਦਾ ਨਹੀਂ ਨੌਕਰਾਂ ਤੁਹਾਡੇ ਦੁਆ ਕਰਿਆ ਜੇ ਆ ਕੇ ਹੀ ਬੋਲ ਪੜ੍ਹੀ ਮੈਨੇ ਖੁਦਾ ਸੇ ਪੁੱਛਾ ਕਿ ਇਹ ਪਤਾ ਘਰ ਤੇਰਾ ਇਮਕਾਨ ਮੈਂ ਕਿਉਂ ਗਾਲਿਬ ਹੈ ਮੇਰੇ ਵਿਜਦਾਨ ਪੇ ਸਿਧਰਾ ਸਹੀ ਹੈ ਉਤਰਾ ਹੈ ਜਵਾਬ ਹਾਜ਼ਾ ਮਿਨ ਫਜ਼ਲ ਅਲੀ ਇਬਨੇ ਅਬੀ ਸ਼ਾਬਾਸ਼ ਸ਼ਾਬਾਸ਼ ਭਾਈ ਜੀਓ ਚਲੋ 4 ਮਿਸਰੇ ਹੋਰ ਸੁਣ ਲਓ ਤੂੰ ਲਚਤਾ ਹੀ ਚਲਾ ਜਾਤਾ ਹੈ ਵਜਹੁੱਲਾ ਸੇ ਤੂੰ ਲਚਤਾ ਹੀ ਚਲਾ ਜਾਤਾ ਹੈ ਕਰ ਫੋਨ ਕਰ ਖੈਰ ਮਜਬੂਰੀ ਹੈ ਤੇਰੀ ਤੂੰ ਬਾਣੀ ਹੈ ਕੋਈ ਮਸਲਾ ਨਹੀਂ ਤੂੰ ਲਚਤਾ ਹੀ ਚਲਾ ਜਾਤਾ ਹੈ ਤੀਨ ਕਦੇ ਮੈਂ ਪੜ੍ਹ ਗਿਆ ਹੂੰ ਦੋ ਹੋਰ ਪੜ੍ਹ ਲੂੰ ਬਸ ਰਾਜ਼ੀ ਰਹਿਣਾ ਤੂੰ ਲੱਖ ਵਾਰੀ ਬਿਸਮਿਲਾ ਤੂੰ ਲਚਤਾ ਹੀ ਚਲਾ ਜਾਤਾ ਹੈ ਵਜਹੁੱਲਾ ਸੇ ਮਰਹਲੇ ਇਸ ਤਰ੍ਹਾਂ ਸੁਲਝਾ ਨਹੀਂ ਕਰਤੇ ਪਿਆਰੇ ਤੂੰ ਉਲਝਤਾ ਹੀ ਚਲਾ ਜਾਤਾ ਹੈ ਵਜਹੁੱਲਾ ਸੇ ਮਰਹਲੇ ਇਸ ਤਰ੍ਹਾਂ ਸੁਲਝਾ ਨਹੀਂ ਕਰਤੇ ਪਿਆਰੇ ਵੋ ਹੈ ਆਦਮ ਕਾ ਪਦਰ ਔਰ ਤੂੰ ਆਦਮ ਕਾ ਪਿਸਰ ਬਾਪ ਕੇ ਬਾਪ ਸੇ ਉਲਝਾ ਨਹੀਂ ਮਰਦੀ ਹੈ ਬਈ ਉਹ ਬੰਦੇ ਜਿਹੜਾ ਨਹੀਂ ਬੋਲਿਆ ਕਿਲਾ ਤਾਂ ਮੈਂ ਕਰ ਨਹੀਂ ਸਕਦਾ ਜੋ ਮੁਲਤਾਨ ਹੈ ਮਰਦੀ ਹੈ ਉਹ ਜਿਹੜਾ ਨਹੀਂ ਬੋਲਿਆ ਕਹਿੰਦੇ ਅੰਦਰ ਅਲੀ ਹੱਥ ਉੱਚੇ ਹਾਏ ਦਰੀ ਹਾਂ ਮੈਂ ਰਾਜ਼ੀ ਰਾਵੇਂ ਲਓ ਜੀ ਜ਼ਿੰਦਗੀ ਬਾਕੀ ਮੁਲਾਕਾਤਾਂ ਬਾਕੀਆਂ ਆਖਰੀ 4 ਮਿਸਰੇ ਮਾਫੀ ਮੈਨੇ ਕੁਛ ਹੋਰ ਕਹਾ ਥਾ ਮੈਨੇ ਕਿਹਾ ਵੋ ਹੈ ਆਦਮ ਕਾ ਪਦਰ ਔਰ ਤੂੰ ਆਦਮ ਕਾ ਪਿਸਰ ਬਾਪ ਕੇ ਬਾਪ ਸੇ ਉਲਝਾ ਨਹੀਂ ਕਰਤੇ ਪਿਆਰੇ ਬੰਦਾ ਵੱਲੇ ਹੱਜ ਕਰਕੇ ਤੂੰ ਸੁਜੈਂਦਾ ਬਤਾ ਉਸੇ ਤੇ ਮੈਂ ਵਹਿੰਦਾ ਪਿਆ ਬੰਦਾ ਮੈਂ ਗੁਜ਼ਾਰਿਸ਼ ਕੀਤੀ ਬਜ਼ੁਰਗੋ ਵੱਲੇ ਹੱਜ ਕਰਕੇ ਅਤੇ ਲੋਕਾਂ ਮਹਿਸੂਸ ਕੀਤੇ ਬਈ ਆਉਂਦਾ ਹੀ ਨਹੀਂ ਬਾਂਧਾ ਹੀ ਨਹੀਂ ਅੱਗੇ ਆਉਂਦਾ ਹੀ ਨਮਾਜ਼ ਤੋਂ ਬਾਅਦ ਚਾਹ ਪੀਂਦਾ ਹੀ ਗੱਪ ਸ਼ੱਪ ਰਹਿੰਦੇ ਆਸੇ ਘੰਟਿਆਂ ਗੱਪਾਂ ਥੀਂਦੀਆਂ ਨੇ ਬੰਦੇ ਘਰ ਤੋਰ ਕੇ ਮਹੱਲੇ ਦੇ ਹਾਜੀ ਸਾਹਿਬ ਖੈਰ ਹੈ ਤੁਸੀਂ ਅੱਜ ਕੱਲ੍ਹ ਮਿਲਦੇ ਨਹੀਂ ਵੇ ਊਂ ਆਖੇ ਯਾਰ ਪਤਾ ਨਹੀਂ ਮੈਂ ਕੁਥੀਆ ਕਹੇ ਸਮੇਂ ਨਹੀਂ ਆਉਂਦੀ ਹੈ ਜਾਦੂ ਹੈ ਸਹਰ ਹੈ ਮੁਜਜ਼ਾ ਹੈ ਜਾਂ ਕਰਾਮਤ ਹੈ ਕਦੇ ਕਈ ਘਰ ਦੇ ਮੱਥੇ 'ਤੇ ਮੁਸਲਸਲ ਲੀਕ ਨਹੀਂ ਰਹਿੰਦੀ ਦੇ ਸਾਹਿਬ ਮੁਲਤਾਨ ਵਾਲੇ ਕੋਈ ਲੀਕ ਸਮਝ ਨਹੀਂ ਆਈ ਮੱਥਾ ਸਮਝ ਨਹੀਂ ਆਇਆ ਬਤ ਮੈਂ ਤਾਂ ਪੜ੍ਹ ਗਿਆ ਚਲੋ ਬਸ ਹੁਣ ਸ਼ਹਿਨ ਸ਼ਾਹ ਇੱਕ ਮੈਂ ਨਹੀਂ 3-4 ਮੁਲਾਕਾਤ ਥੀ ਸੀ ਅਤੇ ਬਸ ਸ਼ਮ ਸਾਰਾ ਪੜ੍ਹਦਾ ਪਿਆ ਸ਼ਾਬਾਨ ਅਤੇ ਬਸ ਤੁਹਾਡੀ ਨੌਕਰੀ ਕਹਿੰਦਾ ਰਸਾਂ ਆਖਰੀ ਗੱਲ ਇਹਨੂੰ ਆਖੇ ਜਾਦੂ ਹੈ ਸਹਰ ਹੈ ਮੌਜਜ਼ਾ ਹੈ ਜਾਂ ਕਰਾਮਤ ਹੈ ਕਦੇ ਕਈ ਘਰ ਦੇ ਮੱਛੇ 'ਤੇ ਮੁਸਲਸਲ ਲੀਕ ਨਹੀਂ ਰਹਿੰਦੀ ਮੈਂ ਅੱਖੀ ਬੰਦ ਕਰੇ ਨਾ ਤਾਂ ਦਰਾਣਾ ਦਿਸਦੀਆਂ ਨੇ ਮੈਕੂ ਜਡਾਂ ਦਾ ਹੱਜ ਤੂੰ ਵੱਲਿਆ ਹਾਂ ਤਬੀਅਤ ਠੀਕ ਮੇਰੇ ਖਾਂਦੇ ਅਲੀ ਦਾ ਹੱਥ ਉੱਚੇ ਹਾਏ ਲਰੀ ਇਹ 300 ਨੇ ਡੇਢ ਡੇਢ ਕਿਵੇਂ ਕਰੀਏ